आवो सिख सतगुर के प्यारियो गावो हो सच्ची बाणी। देखो बाणी च कितना रस भरिया हैगा, जवाब तो सवाल नाल ने गुरु साहब ने सानू दित्ते ने, इतना रस भई एक श्री गुरु ग्रंथ साहब जी हैगा कि यह ब्रह्मांड की खोज है, ये धार्मिक ग्रंथ के नाल नाल ब्रह्म की खोज हैगी है। अगर आप जी नासा के किसी साइंटिस्टों ने पूछो या अमेरिका के कैलीफोर्निया जावो ना, तो सब उतों की एक लाइब्रेरी सब तो उच्ची मंजिल तो श्री गुरु ग्रंथ साहिब दस ने पहला विचार पहला दीवाना दस चुका है गया। श्री गुरु ग्रंथ साहिब का पूरा सत्कार करके रख प्रकाश करते हैं पीढ़ा साहब के उत्ते, जिदा थोड़े गुरुद्वारे साहब विखे प्रकाश किया इस तरह पूरा आदर के नाल प्रकाश करते हैं। और बार जिस जगह के उत्ते ग्रंथ साहब जिस कमरे में सब तो टॉप के उत्ते नथिंग बियॉन्ड दैट ऑन दैट बिल्डिंग जस्ट ऑन द लास्ट फ्लोर इज द प्रकाश ऑफ श्री गुरु ग्रंथ साहब जी की हैगा आ। बार दरवाजे ते की पता लिखा है, शायद थोड़े से सोचोगे कि ग्रंथ ग्रंथ ऑफ सिख या होली ग्रंथ, ग्रंथ ऑफ द यूनिवर्स। यूनिवर्स का मतलब कि कायनात का, सारे जीवन का ग्रंथ ऑफ द यूनिवर्स। इस गल के लिए प्यारी साध संगत तवज्जो देना, जरा डिक्शनरी लाके पढ़ना का मतलब की हैगा आ कि सारी सारी वूमन बींग्स के लिए सारे जीवन के लिए भलाई दे हैगा। ये मुसलमान भी बैठे ने, हिंदू फकीर भी बैठे ने, भगत भी बैठे ने, चिनाई कसाई भी बैठे ने, ये सारे बैठे ने और सारे का एक प्रकार एक ही हैगा की है अवल अल्लाह नूर पाया कुदरत के सा बंदे। तवज्जो देना प्यारी साध संगत जी, एक नूर ते सब जग उपजा कौन भले को मंदे। जदों असी एक नूर तो एक प्रकाश तो जोत तो बने हो तो फिर अज दुनिया के अज खास करके हिंदुस्तान की राजधानी के नाल दे सूबे वड्डे शहर दे जो दो धर्मों की आपस में लड़ाइया हुई ने क्यों हुई ने, क्योंकि असं श्री गुरु ग्रंथ साहिब जी ना पढ़ते हैं तो ना उसते अमल करते हैं। जे माड़ा मोटा भी अगर संगत जो सुन लैने है तो बस असी साढ़े मन बिरते जड़ी आंदियां ने पता नहीं किहड़े पासे उड़दियां हुंदियां ने। भगतों के कोल की हुंदा हैगा आ, केवल राम नाम मन वस्या नाम में ही मुक्त होई, केवल राम नाम वस्या नाम में ही मुक्त पाई, पाई मतलब प्राप्त कीता। और कदों के सिर्फ अपने मन दे च इक्को ही टेक रखनी है, इक्को ही ओट आसरा रखना है, सानू होर कुछ नहीं चाहिए जीवन दे विच, इक्को ही ओट आसरा। क्योंकि अजकल जिस तरह के असी अखबारों के टीविया चैनल बड़े अस ऊट पटांग खबर पढ़ते हैं कि जीवन के यह मार्ग है, सा तुम इदा के कर लवो, यह पत्थर पा लवो, यह धागा बन लवो, यह तवैतं बन लवो, यह कबर से चले जावो, पता नहीं कितने कितने करों कांड होंगे। दस दी अपने जीवन के बड़े तजर्बे ने, बड़े विदेशों यात्रा कीतिया ने। एक श्री गुरु ग्रंथ साहिब छड़ के प्यारी साध संगत जो किसी के पिछे ना लगे, साढ़े जीवन में कुछ भी तुहानू घाट लगती है, कोई कमी लगती है, कुछ भी लगता है या देख बनाओ, छे पौड़ियाँ नैंसा का पाठ करो। अगर अपना तू नितनेम किया है, सुपन का पाठ किया है, तो तू छे पौड़ियाँ नैंसा का पाठ कर, अरदास कर सच्चे पातशाह को और हुक्मनामा लै, देख तेन सही जीवन का जवाब मिल जाएगा सानू जो असं प्रेम भावना के नाल अपने करा। जे असी कहोंगे कि सानू होर कुछ तरीके दे नाल जीवन चो मिल जाए, कदी नहीं पेस भुलेखे च ना रहना, बस अपने चंगे संस्कार अपने कर्म साढ़े चंगे होन, साढ़े कर्म चंगे होणगे तां साढ़े जिहड़ी दास नूं भगत कबीर दी थोड़ी साखी याद आ गई है। आप दास ने आप बहुत समय लै लिया है, दास दो चार मिनट लई खिमा मंगेगा कि भगत कबीर जी इतने रूहानी रूहां सीगियां हाले के बाल अवस्था के सके, जिदा कि श्री गुरु हरकृष्ण साहब जी आप जी को पता ही है कि 5 साल का बालक ही गुरु कृष्ण बनया सीगा, और जिदा कि पंजोखड़ा वेखे उन्होंने हंकारी पंडित लाल चंद ने भी, तो दास उस पासे नहीं गल करेगा कबीर जी के मामले में सगा। कबीर जी जो हाले बाल अवस्था में 7-8 साल के सके तो सड़क पर जो जा रहे थे तो ध्यान सगा किसी होर पास उन्होंने, तो इतने विच कोई अन्नी माई भगत कबीर जी नूं टकराई। देखो भगतों नूं जे हम जो न सके काल नाल नेड़े जाए, साढ़े अंदरों अपने संस्कार किहो जिहे होण,
साढ़े अंदर वो प्रेम भावना कहो जी हो अन्नी माई कबीर जी नूं गलती दे नाल ठकरा गई तो कबीर जी कहिंदे कि माता तैनू तो देखदा हैगा तो तू क्यों इस तरह टक्करा लगानी पई हैगी। कबीर जी बाल अवस्था दे विच हाली संसार ने उन्होंने पछाणिया नहीं सीगा तो कहिंदे ने कि माता तैनू तो देखदा पिया तैनू देखदा हैगा तो तू क्यों टक्करा लगा रही है। देखो भगतां दा बोलिया परवान किस तरह दरगाह दे विच होयागा क्योंकि वो माता दे करम संस्कार देखो किस तरह हुण अज कृपा कीती है प्रभु परमात्मा ने। तो माई कहिंदे कि मैनू देखदा वो कहिंदी मेरी अखिया अखां दे अगे हाली थोड़ी जी झलक जी धुंधला जा पिया आ तो कहिंदी कि मैं तो सीधा तुरन लग गई कि भगतां ने बोलिया भगतां ने किहड़ी बख्शिश कीती एक अनजाने च माई की टक्कर हुई कबीर जी के नाल तो कबीर जी कहिंदे कि माता तैनू तो देखदा है तो तू क्यों टक्कर मारदी पई है। उस अन्नी कहती कहती कि मैं तुम मैं तो 18 साल हो गए थे ने मैं अन्नी नो मैं तो देखता नहीं मेरी तो जोत नहीं सी प्रकाश नहीं सी। तो कहने का भाव है कि उस माता दे भाग जा के वो तो छलांगा मारती रहे कि मैंने तो भगत कबीर जी जबकि भगत कबीर जी उन्होंने दिनों में हाली पछाणते नहीं सके क्योंकि बचपन के जो भी सके हमेशा समाधि लगाई रखनी तो घरों भी माता ने बड़ा फिक्र करना कि मेरे बालक को पता नहीं की है क्योंकि आम मातावं जड़ी होंगे ने अपने बच्चों नहीं पछाणदी है पर संस्कार जो कर्म चंगे होंगे ने ना उ पछाणते हैं। मैं तो कलू ने अपने पिता गुरु नानक साहब न अपने बालक न गुरु नानक साहब नहीं पछाणिया मैं तो कलू ने पर मुसलमान जड़ा सीगा राय बुलार उन्हें पछाने से कि वली अल्लाह दी नूर हैगा आ जो कोई घर औलाद नहीं राय बुलार दे लई जदों के बाप गुरु नानक साहब जी 20 रुपये का सौदा लेके गए ने सौदा करने लगे पिता ने भेजा कि जा तू बालक वड्डा हो गया तो जा तू जाके कोई कारोबार कर जाके वार विहार करा के कुछ कमा के लिया पर जाके उन्हें तो भुखे साधु ने भोजन छकाता सीगा ते जदों घर आए ने तो पिता ने बड़े जोर दी थपेड़ मारी है चपेड़ मारी अपने बालक नू ये जड़ा समाजिक बालक है ये कोई वली दी जोत नहीं पर किने पछाणिया सीगा एक मुसलमान राय बोतलवंडी का जड़ा वड्डा शाहूकार सीगा हाकम सीगा उस समय का उसने गुरु नानक नू पछाणिया कि को तो बड़ा तड़फ गया सीगा अपने मन दे विच बड़ा कलपुरिया सीगा कि पता नहीं मेहता कालू नू की हो गया है अपने बच्चे नू क्यों मारदा पिया है तो जाके भेजा के जाओ भी उन्होंने लैके आओ मेरे को लैके आओ बुलाया तो उन्होंने घर के गुरु नानक साहब नू बालक नानक नू अपने पलंग दे उत्ते बिठाया अपने नाल बिठाया और मैं तो कालू जी ने पूछया कि की होया क्यों इस तरह तुसी बच्चे नू बालक नू थप्पड़ मारे तो रूहानी रूह है ये तो संसार नू तारन दे लई आया है और तू इस बालक दे उत्ते हाथ चुकदा है। कहिंदा मैं की करां जी मैं उन्हूं कमाई करन दे लई भेजा सी तो जाके बाहर लुटा के आ गया। अज जिहड़ा लंगर चल रहे ना श्री हरिमंदर साहब देख लो रोज़ लखां पुरानी लंगर छक रहे ने अज दुनिया के गुरुद्वारे भी चले जाओ कितने भी चले जाओ आप जी को पता कि नानक साहब गुरुद्वारे में लंगर नहीं पकता है पर रोज़ एक चाहे उत्तर कितनिया भी संगत आ जाए कितने भी बेहंगम उत्थे रह लैन कुछ भी करन कोई भुखा नहीं जाता। दास साहब जी ने पुराने बचन सांझे करे कि जो सन 84 के जो कि पंजाब के हालात बड़े खिलाफ से करफ्यू लगे हुए सी आर पी हर पास सी गुरुद्वारे च लंगर पहुँचाना बड़ा मुश्किल सीगा जगयासुआ ने सेवादार ने भावें खेतों चो रिड़ रिट के आए ने पर उन्होंने लंगर बकायदा गुरुद्वारे पहुँचाया है कि कोई दिन कह लवो कि चाहे कितना ही वड्डा करफ्यू पंजाब च लग्या अज पता कि सन 83-84 जदों के पंजाब बड़े हालात खराब सके तो ऐसा गुरु नानक साहब ने लंगर चलाया कि देख लो 20 रुपये का लंगर सेगा अज तक भी जरा भुख्या साधु तो दान किया अज वो जरा लंगर सेगा तो की है गुरबाणी कहती है कूड़ कपट पाज लिया जासी मनमुखा फिका लाओ ये फिका हैगा आ एक काचा तन एक नाश हो जाएगा काचा तन की हैगा जड़ सेवा की हुई है अज बाबे नानक का देख लो 20 रुपये का लंगर चलाया भुखे साधु भोजन छकाया आ आज देख लो वो दुनिया उस भोजन से आनंद लै रही उस तो रस लै रही है। तो कहन का भाव है कि जो आज पहला प्रकाश दिवस मना रहे हैं तो इसे अपने अंदर मन च भावना रखनी हैगी है कि संतां के कार्ज आप खलोया
ਆਪਣੀ ਦ੍ਰਿਸ਼ਟੀ 'ਚ ਲੈ ਬਾਬਾ ਬੁੱਢਾ ਜੀ ਨੂੰ ਲੈ, ਪਹਿਲੇ ਗ੍ਰੰਥੀ ਲੈ, ਉਹ ਜਿਹਨਾਂ ਨੇ ਕਿ ਹੁਕਮਨਾਮਾ ਲਿਆ ਸੀਗਾ। ਜੈ ਜੈਕਾਰ ਪਿਆ ਜਗਨਤ, ਦੁਨੀਆਂ ਦੇ ਵਿੱਚ ਜੈ ਜੈਕਾਰ ਹੋਈ। ਅੱਜ ਵੀ ਦਾਸ ਜਦੋਂ ਵੀ ਕਦੇ ਵੀ ਮੀਡੀਆ ਦੇ ਵਿੱਚ ਖਬਰਾਂ ਪੜ੍ਹੀਦੀਆਂ ਜਾਂ ਕਦੇ ਅਮੈਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਜਾਂ ਕੋਈ ਵੀ ਯੂਰਪ ਦੇ ਵਿੱਚ, ਇੰਗਲੈਂਡ ਦੇ ਵਿੱਚ, ਸਾਰੀਆਂ ਜਿਹੜੀਆਂ ਸਰਕਾਰਾਂ ਨੇ, ਯੂਰਪ ਦੀਆਂ ਸਰਕਾਰਾਂ ਖਾਸ ਕਰਕੇ ਅਮੈਰੀਕਾ ਦੀਆਂ, ਜਦੋਂ ਵੀ ਕੋਈ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਵਸ ਆਵੇ, ਗੁਰੂ ਨਾਨਕ ਸਾਹਿਬ ਦਾ ਅਵਤਾਰ ਦਿਹਾੜਾ ਆਵੇ, ਵਿਸਾਖੀ ਦਾ ਪੁਰਬ ਆਵੇ, ਆਪਣੀਆਂ ਪਾਰਲੀਆਮੈਂਟ ਦੇ ਵਿੱਚ, ਪੈਰੀ ਸਾਹਿਬ ਸਿੰਘ ਜੀ ਤਵੱਜੋ ਦੇਣਾ, ਆਪਣੀਆਂ ਆਫਿਸ਼ੀਅਲ ਪਾਰਲੀਆਮੈਂਟ ਦੇ ਵਿੱਚ, ਓਟਵਾ ਦੇ ਵਿੱਚ ਵੀ ਕਹਿ ਲਓ, ਵਾਸ਼ਿੰਗਟਨ ਦੇ ਵਿੱਚ ਕਹਿ ਲਓ, ਲੰਡਨ ਯੂਕੇ 'ਚ ਕਹਿ ਲਓ, ਜਿੱਥੇ ਵੀ ਕਹਿ ਲਓ, ਕਿਤੇ ਵੀ ਕਿਸੇ ਵੀ ਕੰਟਰੀ 'ਚ ਕਹਿ ਲਓ, ਆਪਣੀਆਂ ਪਾਰਲੀਆਮੈਂਟ ਦੇ ਵਿੱਚ ਬਕਾਇਦਾ ਅਖੰਡ ਪਾਠ ਹੁੰਦੇ ਨੇ, ਬਕਾਇਦਾ ਕੀਰਤਨ ਹੁੰਦੇ ਨੇ, ਬਕਾਇਦਾ ਸਿਰ ਢੱਕ ਕੇ ਪੂਰੀ ਸਿੱਖ ਮਰਿਆਦਾ ਦੇ ਨਾਲ ਆਪਣੇ ਆਣ ਕੇ, ਕੋਈ ਆਪਣੇ ਜੇਬ ਦੇ ਵਿੱਚ ਕੋਈ ਪੋਕਟ ਜਾਂ ਸਿਗਰਟ ਵਗੈਰਾ ਕੁਛ ਨਹੀਂ ਲੈ ਕੇ ਆਉਣਗੇ, ਔਰ ਆ ਕੇ ਬਕਾਇਦਾ ਕੀਰਤਨ ਸੁਣਨਗੇ, ਔਰ ਸਿੱਖ ਕੌਮ ਨੂੰ ਪੂਰਾ ਆਫਿਸ਼ੀਅਲੀ ਵਧਾਈਆਂ ਦੇਣਗੇ। ਪ੍ਰੈਜੀਡੈਂਟ ਬੈਰਕ ਓਬਾਮਾ ਜਿਹੜਾ ਕਿ ਅਮੈਰੀਕਾ ਦਾ ਪ੍ਰੈਜੀਡੈਂਟ ਹੈਗਾ ਆ, ਉਹ ਬਕਾਇਦਾ ਕਦੇ ਕੋਈ ਸਿੱਖਾਂ ਦੇ ਗੁਰਦੁਆਰੇ ਦੇ ਉੱਤੇ ਜਿਵੇਂ ਕੋਈ ਅਗਰ ਕੋਈ ਅਟੈਕ ਹੁੰਦਾ, ਕਿ ਕਈ ਵਾਰੀ ਕਮਿਊਨਲ ਵਾਇਲੈਂਸ ਹੁੰਦੀਆਂ ਰਹਿੰਦੀਆਂ ਨੇ ਸੁਸਾਇਟੀ 'ਚ, ਹੁੰਦੇ ਨੇ, ਈਰਖਾਲੂ ਲੋਕ ਵੀ ਹੁੰਦੇ ਨੇ ਸਾਡੇ ਆਪਣੇ ਸਮਾਜ ਦੇ, ਸਾਡੇ ਆਪਣੇ ਸਰਦਾਰ ਸਿੱਖ ਭਾਈਚਾਰੇ ਦੇ, ਪੰਜਾਬੀ ਭਾਈਚਾਰੇ ਜੀ ਬੜੇ ਹੈਗੇ ਨੇ, ਤਾਂ ਉੱਥੇ ਬੈਰਕ ਓਬਾਮਾ ਨੇ ਬਕਾਇਦਾ ਆਫਿਸ਼ੀਅਲੀ ਉਹਨਾਂ ਨੇ ਸਿੱਖਾਂ ਨੂੰ ਵਧਾਈ ਦਿੱਤੀ ਹੈਗੀ ਕਿ ਉਹ ਵਿਸਾਖੀ ਦਾ ਦਿਨ ਹੈ, ਕਿ ਗੁਰੂ ਨਾਨਕ ਸਾਹਿਬ ਦਾ ਅਵਤਾਰ ਦਾ ਦਿਹਾੜਾ ਨੇ, ਔਰ ਬਕਾਇਦਾ ਵਾਸ਼ਿੰਗਟਨ ਪਾਰਲੀਮੈਂਟ ਦੇ ਵਿੱਚ ਕੀਰਤਨ ਹੁੰਦਾ ਹੈਗਾ, ਰਾਗੀ ਸਿੰਘ ਜਾ ਕੇ ਕੀਰਤਨ ਕਰਦੇ ਨੇ, ਪ੍ਰਸ਼ਾਦ ਲੈਂਦੇ ਨੇ, ਸਾਰੇ ਇੱਕ ਪੰਗਤ 'ਚ ਬੈਠ ਕੇ ਲੰਗਰ ਛਕਦੇ ਨੇ, ਚਾਹੇ ਉਹ ਕਿ ਉਹ ਪ੍ਰੈਜੀਡੈਂਟ ਕਹਿ ਲਓ ਜਾਂ ਕੋਈ ਵੀ ਕਹਿ ਲਓ, ਸਾਰੇ ਬੜੇ ਸਤਿਕਾਰ ਦੇ ਨਾਲ ਬੈਠ ਕੇ ਉੱਥੇ ਲੰਗਰ ਛਕਦੇ ਨੇ, ਉਹ ਕੀਰਤਨ ਸੁਣਦੇ ਨੇ, ਔਰ ਬਕਾਇਦਾ ਕੀਰਤਨ ਦੀ ਟ੍ਰਾਂਸਲੇਸ਼ਨ ਉਹਦੇ ਵਿੱਚ ਇੰਗਲਿਸ਼ ਦੇ ਵਿੱਚ ਲਿਖੀ ਹੁੰਦੀ ਹੈ, ਕਿ ਗੁਰੂ ਗ੍ਰੰਥ ਸਾਹਿਬ ਜੀ ਇੱਕ ਯੂਨੀਵਰਸਲ ਮੈਸੇਜ ਹੈਗਾ, ਕਿ ਜਿਹੜੀ ਕਿ ਦੁਨੀਆਂ ਨੂੰ ਅੱਜ ਲੋੜ ਪੈ ਰਹੀ ਹੈਗੀ ਆ, ਕਿ ਇੱਕ ਇਸਤਰੀ ਦਾ ਪੂਰਾ ਸਤਿਕਾਰ ਕਰੋ, ਦਾਸ ਨੂੰ ਵੀ ਕੁਛ ਆਪਣੇ ਵਿਚਾਰ, ਆਪਣੇ ਜ਼ਿੰਦਗੀ ਤਜਰਬੇ ਦੇ ਖਿਆਲ ਆ ਰਹੇ ਨੇ, ਕਿ ਸਾਡੇ ਦੁਬਈ ਦੇ ਵਿੱਚ, ਅਰਬ ਦੇਸ਼ਾਂ ਦੇ ਵਿੱਚ, ਮੈਂ ਇਹ ਕਹਾਂਗਾ, ਹਾਲਾਂਕਿ ਯੂਰਪ ਵਗੈਰਾ 'ਚ ਵੀ ਘੱਟ ਹੈਗਾ ਆ, ਅਰਬ ਦੇਸ਼ਾਂ ਦੇ ਵਿੱਚ, ਅਰਬ ਦੇਸ਼ 'ਚ ਕਹਿ ਲਓ ਕਿ ਓਮਾਨ, ਸਾਊਦੀ ਅਰਬੀਆ, ਖਤਰ, UAE, ਦੁਬਈ, UAE ਵਗੈਰਾ, ਆਬੂਧਾਬੀ, ਆਬੂਧਾਬੀ ਤਾਂ UAE ਦੀ ਕੈਪੀਟਲ ਹੈਗੀ ਆ, ਕਿ ਦੁਬਈ ਕਿਸ ਦਾ ਕਮਰਸ਼ੀਅਲ ਕੈਪੀਟਲ, ਇਹਨਾਂ ਕੰਟਰੀਆਂ ਦੇ ਵਿੱਚ ਔਰਤਾਂ ਦਾ ਇਤਨਾ ਸਤਿਕਾਰ, ਸੇਫਟੀ ਹੈਗੀ ਆ, ਕਿਉਂਕਿ ਦਾਸ ਉੱਥੋਂ ਦਾ ਪੁਰਾਣਾ ਰਹਿਣ ਵਾਲਾ ਹੈਗਾ, ਅੱਜ ਤੋਂ 15-20 ਸਾਲ ਪਹਿਲਾਂ, ਕਈ ਸਾਲ ਪਹਿਲਾਂ, ਜਿਹੜਾ ਕਿ ਅਰਬੀ ਔਰਤਾਂ ਵਗੈਰਾ ਬੜਾ ਘੱਟ ਜੋਬ ਕਰਦੀਆਂ ਸੀਗੀਆਂ, ਪਰ ਅੱਜ ਉਹਨਾਂ ਦੇ ਵਿੱਚ ਇਤਨੀ ਅੱਛੀ ਇੱਕ ਇੰਟੈਲੀਜੈਂਸੀ ਆ ਗਈ, ਇਹਨਾਂ 'ਚ ਅੱਛਾ ਕਲਚਰ ਬਿਹੇਵੀਅਰ ਆ ਗਿਆ ਹੈਗਾ ਆ, ਅੱਜ ਕਈ ਗੌਰਮੈਂਟ ਡਿਪਾਰਟਮੈਂਟ ਨੂੰ ਦੇਖ ਲਵੋ, ਕਿ ਅਰਬੀ ਔਰਤਾਂ ਬਕਾਇਦਾ ਆਪਣੇ ਪੂਰੇ ਕਲਚਰ ਦੇ ਵਿੱਚ ਰਹਿਣਗੀਆਂ, ਜੋ ਉਹਨਾਂ ਦੇ ਮਰਿਆਦਾ ਹੈਗੀ, ਆਪਣੇ ਸਿਰ ਟਾਕੇ ਜਾਂ ਜੋ ਵੀ ਹੈ, ਔਰ ਪੂਰੀਆਂ ਸਰਕਾਰਾਂ ਜਿਹੜੀਆਂ ਨੇ ਕਿ ਔਰਤਾਂ ਦਾ ਬੜਾ ਸਤਿਕਾਰ ਕਰਦੀਆਂ ਨੇ, ਔਰ ਔਰਤਾਂ ਦੇ ਉੱਤੇ ਜਬਰ ਜਲਨ ਕੁਝ ਜ਼ੁਲਮ ਨਹੀਂ ਹੁੰਦਾ। ਪਰ ਮੇਰਾ ਮਨ ਦੁੱਖਦਾ ਹੈ ਕਿ ਜਦੋਂ ਮੈਂ ਅਗਰ ਇੱਥੋਂ ਦੇ ਆਪਣੇ ਵਤਨ ਦੇ ਵਿੱਚ ਆਉਣਾ ਹੈਗਾ ਹਾਂ, ਇੱਥੇ ਕੀ ਵੱਡੇ ਸ਼ਹਿਰ ਕਹਿ ਲਓ, ਕਿ ਕਿਤਨਾ ਜਨਾਨੀਆਂ ਦੇ ਉੱਤੇ ਜ਼ੁਲਮ ਹੁੰਦਾ ਹੈਗਾ ਆ, ਪਰ ਗੁਰੂ ਨਾਨਕ ਸਾਹਿਬ ਨੇ 5.5 ਸਾਲ ਪਹਿਲੇ ਦਾ ਕਹਿਤਾ ਸੀਗਾ, ਕਿ ਇਸਤਰੀ ਦਾ ਵੀ ਉਤਨਾ ਹੀ ਸਤਿਕਾਰ ਕਰਨਾ ਹੈਗਾ, ਇਸਤਰੀ ਦੇ ਵਿੱਚ ਆਦਮੀ 'ਚ ਕੋਈ ਫਰਕ ਨਹੀਂ ਹੈਗਾ, ਅਸਲ ਦੀ ਵਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਕਿਤਨਾ ਸਤਿਕਾਰ ਕੀਤਾ ਇਸਤਰੀ ਦਾ, ਪਰ ਸਾਡੀਆਂ ਸਰਕਾਰਾਂ ਅੱਜ ਕੁਛ ਇਸ ਪਾਸੇ ਤਵੱਜੋ ਨਹੀਂ ਦੇ ਰਹੀ, ਭਾਵੇਂ ਮੀਡੀਆ 'ਚ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਕਿ ਇਸਤਰੀ ਦਾ ਬੜਾ ਸਤਿਕਾਰ ਹੋ ਰਿਹਾ, ਬੜੀ ਸੇਫਟੀ ਹੋ ਰਹੀ ਹੈ, ਜਿਸ ਤਰੀਕੇ ਦੇ ਨਾਲ ਜਬਰ ਜ਼ੁਲਮ ਹੁੰਦੇ ਪਏ ਨੇ, ਔਰ ਇਹ ਦੇਖ ਲੈਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਬਹੁਤੀ ਦੇਰ ਨੇ, 20-30 ਸਾਲਾਂ ਬਾਅਦ ਜਾ ਕੇ ਵਤਨ ਦੇ ਵਿੱਚ ਜਿਹੜਾ ਵੀ ਵਿਦੇਸ਼ੀ ਆਏਗਾ, ਉਹ ਬੜਾ ਆਪਣੇ ਮਨ ਦੇ ਵਿੱਚ, ਕਿਉਂਕਿ ਗੁਲਦਸਤਾ ਉਹੀ ਸੋਹਣਾ ਲੱਗਦਾ ਹੈ ਜਿਹੜਾ ਖੁਸ਼ਬੂ ਦੇਵੇ, ਜਿਹੜੇ ਇੱਕ ਮਹਿਕ ਦੇਵੇ, ਪਰ ਜੇ ਅਗਰ ਅਸੀਂ ਆਪਣੇ ਵਿਦੇਸ਼ਾਂ ਵਿੱਚੋਂ ਅਗਰ ਵਤਨਾਂ ਵਿੱਚ ਆਵਾਂਗੇ, ਰੱਖ ਕੇ ਦੇਖਾਂਗੇ, ਸਾਡੇ ਸਮਾਜ ਦੇ ਵਿੱਚ, ਸਾਡੇ ਘਰ 'ਚ ਖੁਸ਼ੀਆਂ ਨਹੀਂ ਹੈਗੀਆਂ, ਸਾਡੇ ਘਰ ਦੇ ਵਿੱਚ ਰੋਜ਼ ਸ਼ਿਕਾਇਤਾਂ, ਤਕਲੀਫਾਂ, ਪੀੜਾਂ, ਮੁਸ਼ਕਲਾਂ ਹੋ ਰਹੀਆਂ ਨੇ, ਅਤੇ ਦੇਸ਼ ਤਰੱਕੀ ਤੋਂ ਬਹੁਤ ਪਿੱਛੇ ਰਹਿ ਜਾਏਗਾ। ਅਤੇ ਮੈਂ ਇਹੀ ਕਹਾਂਗਾ ਕਿ ਭਾਈ, ਕਿ ਜਿਸ ਤਰ੍ਹਾਂ ਕਿ ਅਸੀਂ ਆਦਮੀ ਦਾ ਆਪਣਾ ਸਤਿਕਾਰ ਕਰਦੇ ਹਾਂ, ਅਸੀਂ ਇਸਤਰੀ ਦਾ ਵੀ ਉਤਨਾ ਸਤਿਕਾਰ ਕਰੀਏ, ਜੇ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅਸੀਂ ਸੇਵਕ ਹੈਗੇ, ਅਗਿਆਕਾਰੀ ਪੁਜਾਰੀ ਹੈਗੇ ਹਾਂ, ਅਤੇ ਇਸਤਰੀਆਂ ਦੇ ਉੱਤੇ ਵੀ ਜ਼ੁਲਮ ਕਰਨਾ ਨਹੀਂ ਹੈਗਾ। ਅਤੇ ਗੁਰਬਾਣੀ ਕਹਿੰਦੀ ਕਿ ਆਹੋ ਸਿੱਖ ਸਤਿਗੁਰ ਕੇ ਪਿਆਰਿਓ ਗਹਾਵੋ ਸੱਚੀ ਬਾਣੀ। ਅੱਜ ਅਸੀਂ ਪਹਿਲਾ ਪ੍ਰਕਾਸ਼ ਦਿਵਸ ਮਨਾ ਰਹੇ ਹਾਂ, ਉਹ ਕਿਹੜੀ ਬਾਣੀ ਗਾਣੀ ਹੈ? ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਆ ਸਿਰ ਬਾਣੀ, ਇੱਕ ਬਾਣੀ ਹੁੰਦੀ ਹੈ, ਕਿਹੜੀ ਬਾਣੀ? ਕਿ ਤੁਰ ਕੀ ਬਾਣੀ ਆਈ ਤੈਨੂੰ ਸਗਲੀ ਚਿੰਤ ਮਿਟਾਈ,
ਸਾਰੀਆਂ ਚਿੰਤਾ ਫਿਕਰ ਤੇਰੇ ਪੂਰੇ ਦੂਰ ਹੋ ਗਏ ਨੇ। ਕਦੋਂ? ਕਿ ਜਦੋਂ ਤੁਰ ਕੇ ਬਾਣੀ ਆਪਣੇ ਮਨ 'ਤੇ ਕਿ ਤੂੰ ਦਰਗਾਹੀ ਦੀ ਬਾਣੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਕਿ ਵੇਈ ਨਦੀ ਦੇ ਵਿੱਚ ਜਦੋਂ ਅਲੋਪ ਹੋਏ ਨੇ ਅਤੇ ਅਕਾਲ ਪੁਰਖ ਦੇ ਕੋਲੋਂ ਬਾਣੀ ਲੈ ਕੇ ਆਏ ਨੇ ਕਿ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਗਿਆਨ ਕਰੀ ਵੇ ਲਾਲੋ। ਜਦੋਂ ਕਿ ਗੁਰੂ ਨਾਨਕ ਸਾਹਿਬ ਜੀ ਲਾਲੋ ਦੇ ਘਰ ਗਏ ਨੇ ਉਦੋਂ ਇਹ ਬਾਣੀ ਉਹਨਾਂ ਨੇ ਉਸ ਤਰ੍ਹਾਂ ਉਚਾਰੀ ਹੈਗੀ, ਦੱਸੀ ਹੈਗੀ ਆ। ਇਹ ਮੂਲ ਮੰਤਰ ਦੇ ਪਾਠ ਜਿਹੜੇ ਗੁਰੂ ਨਾਨਕ ਸਾਹਿਬ ਜੀ ਸੱਚਖੰਡ ਤੋਂ ਆਪ ਲੈ ਕੇ ਆਏ ਨੇ, ਜੋ ਕਿ 3 ਦਿਨ ਨਦੀ ਦੇ ਵਿੱਚ ਅਲੋਪ ਰਹੇ ਨੇ। ਤਾਂ ਕਹਿਣ ਦਾ ਭਾਵ ਹੈ ਕਿ ਆਹੋ ਸਿੱਖ ਸਤਿਗੁਰ ਕੇ ਪਿਆਰਿਓ ਗਾਹੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਹੈ ਸਿਰ ਬਾਣੀ, ਪਰ ਨਾਲ ਸ਼ਰਤ ਕੀ ਰੱਖੀ ਹੈਗੀ ਹੈ, ਮਿਹਰ ਕੀ ਰੱਖੀ ਹੈ, ਕਿਰਪਾ ਦ੍ਰਿਸ਼ਟੀ ਕਰਕੇ ਜਿਨ ਕੋ ਨਦਰ ਕਰਮ ਹੋਵੇ, ਜਿਹਨਾਂ ਦੇ ਉੱਤੇ ਪਿਆਰ ਦੀ ਸ੍ਰਿਸ਼ਟੀ ਨਦਰ ਪਿਆਰ ਨਜ਼ਰ ਹੋਵੇਗੀ, ਜਿਸ ਉੱਪਰ ਨਜ਼ਰ ਕਰੇ ਕਰਤਾਰ ਜਾਣ ਕੇ ਸਭ ਕਾਜ ਸੁਵਾਰਨ ਹਾਂ। ਸਰ ਪਰਮਾਤਮਾ ਦੇ ਕੋਲੋਂ ਅਸੀਂ ਕਹੀ ਮੰਗਣਾ ਤੇਰੀ ਪਿਆਰ ਦੀ ਤੇਰੀ ਮਿਹਰ ਦੀ ਦ੍ਰਿਸ਼ਟੀ ਮੇਰੇ 'ਤੇ ਬਣੀ ਰਹੇ। ਸੱਚੇ ਪਾਤਸ਼ਾਹ ਮੈਂ ਤੇਰੇ ਦਰ 'ਤੇ ਆਇਆ, ਅੱਜ ਮੈਂ ਪਹਿਲਾ ਪ੍ਰਕਾਸ਼ ਦਿਵਸ ਮੈਂ ਮਨਾਇਆ ਗਿਆ, ਅੱਜ ਬਾਬਾ ਬੁੱਢਾ ਜੀ ਸਾਡੇ ਸਾਹਮਣੇ ਬੈਠੇ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਸਾਡੇ ਸੰਗਤ 'ਚ ਬੈਠੇ ਹੋਏ ਨੇ, ਹੋਰ ਵੀ ਭਾਈ ਗੁਰਦਾਸ ਜੀ, ਹੋਰ ਵੀ ਪਤਵੰਤ ਸਾਰੇ ਸਿੱਖ ਬੈਠੇ ਹੋਏ ਨੇ, ਜਿਨ੍ਹਾਂ ਨੇ ਕਿ ਰਾਮਸਰ ਦੇ ਵੇਖੇ ਗੁਰੂ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਕੋਈ ਗੁਰਬਾਣੀ ਦੀ ਰਚੀ ਹੈਗੀ ਹੈ ਅਤੇ ਰਾਮਸਰ ਸਰੋਵਰ 'ਤੇ ਬੈਠ ਕੇ ਕੀਤੀ ਹੈਗੀ ਆ, ਉਸ ਜਗ੍ਹਾ ਦਾ ਅਸੀਂ ਆਪਣੇ ਹਿਰਦੇ 'ਚ ਧਿਆਨ ਕਰੀਏ। ਤਾਂ ਕਾਹਦਾ ਧਿਆਨ ਕਰੀਏ? ਕਿ ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਿੰਨ ਸਮਾਨੀ। ਫਿਰ ਗੁਰੂ ਸਾਹਿਬ ਨੇ ਕੀ ਬਖਸ਼ਿਸ਼ ਕੀਤੀ ਹੈ ਕਿ ਪੀਓ ਇਹ ਅੰਮ੍ਰਿਤ। ਉਹ ਕਿਹੜਾ ਅੰਮ੍ਰਿਤ? ਆਪਣੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ, ਗੁਰਬਾਣੀ ਰੂਪ ਜਲ ਜਿਹੜਾ ਹੈਗਾ ਤੂੰ ਪੀਂਦਾ ਜਾ, ਅਤੇ ਨਾਲ ਕੀ ਹੈ ਕਿ ਸਦਾ ਰਹੋ ਹਰ ਰੰਗ, ਇੱਕ ਬਾਣੀ ਦੇ ਪਿਆਰ ਦੇ ਸਦਾ ਤੂੰ ਰੰਗਿਆ ਰਹਿ, ਤੈਨੂੰ ਹੋਰ ਕੁਛ ਨਜ਼ਰ ਹੀ ਨਾ ਆਵੇ ਸਿਵਾਏ ਇੱਕ ਗੁਰਬਾਣੀ ਦੇ, ਇੱਕ ਸ਼੍ਰੀ ਗੁਰੂ ਗ੍ਰੰਥ, ਤੈਨੂੰ ਹੋਰ ਕੋਈ ਨਜ਼ਰ ਨਾ ਆਵੇ। ਹਿਰਦੇ ਤਿੰਨਾ ਸਮਾਨੀ ਪੀਵੋ ਅੰਮ੍ਰਿਤ, ਸਦਾ ਔਰੰਗ ਜਪੇ ਸਾਰੰਗ ਪਾਣੀ। ਗੁਰਬਾਣੀ ਕਹਿੰਦੇ ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਇਹ ਸੱਚੀ ਬਾਣੀ ਕਿਹੜੀ ਹੈ? ਕਿ ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨੇ ਡੂਬੇ ਤਸਕੜੇ ਪਹਿ ਨ ਸਾਕੇ ਜਾਲੇ, ਸਿਮਰੋ ਸਿਮਰ ਸਿਮਰ ਸੁਖ ਪਾਵੋ ਸਾਧ ਸਾਧ ਸੰਭਾਲੇ। ਤਵੱਜੋ ਦੇਣਾ ਮੇਰੀ ਪਿਆਰੀ ਸਾਧ ਸੰਗਤ ਜੀਓ, ਇਹ ਲੋਕ ਪਰਲੋਕ ਸੰਗ ਸਹਾਈ ਜਤ ਕਤ ਮੋਹੇ ਰਖਵਾਲੇ। ਹੌਲਕਾ ਨੇ ਤਾਂ ਆਪਣੇ ਰੱਖ ਲਿਆ ਸੀ ਨਾ ਕਿ ਆਪਣੇ ਭਤੀਜੇ ਨੂੰ ਗੋਦੀ ਦੇ ਵਿੱਚ, ਕੀ ਹੋਇਆ? ਜ਼ੋਰ ਦੀ ਹਵਾ ਆਈ, ਚਾਦਰ ਉੜ ਗਈ, ਹੋਲਕਾ ਸੜ ਗਈ, ਉਹ ਪ੍ਰਹਲਾਦ ਫਿਰ ਉਸੇ ਦੋਸਤ ਤਰ੍ਹਾਂ ਕੁਛ ਨਾ ਉਹਨੂੰ ਹੋਇਆ। ਅਤੇ ਕਹਿਣ ਦਾ ਪਾਵੇ ਕਿ ਗੁਰਬਾਣੀ ਜੋ ਅਸੀਂ ਲੜ ਲੱਗੀ, ਉਹ ਅਸੀਂ ਅੱਜ ਪ੍ਰਕਾਸ਼ ਦਿਵਸ ਮਨਾਇਆ ਹੈਗਾ ਆ। ਤਾਂ ਇਸੇ ਤਰ੍ਹਾਂ ਆਪਣੇ ਅੰਦਰ ਅਸੀਂ ਪ੍ਰੇਮ ਭਾਵਨਾ ਇਹੀ ਰੱਖਣੀ ਹੈਗੀ ਆ। ਭਗਤਾਂ ਕੀ ਪੈਜ ਰੱਖ ਤੂੰ ਸਵਾਮੀ, ਭਗਤ ਤੇਰੀ ਸਰਨਾਈ, ਭਗਤਾਂ ਨੂੰ ਜਮ ਜੋ ਨਾ ਸਕੇ ਕਾਲਾ ਨੇੜੇ ਜਾਈ। ਕਿ ਭਗਤਾਂ ਦੇ ਕੋਲ ਕੀ ਹੈਗਾ ਆ? ਕਿ ਕੇਵਲ ਰਾਮ ਨਾਮ ਮਨ ਵਸਿਆ, ਨਾਮ ਹੀ ਮੁਕਤ ਪਾਈ। ਭਾਈ ਤੇਰੀ ਮੁਕਤੀ ਹੋਵੇਗੀ, ਤੂੰ ਜਨਮ ਮਰਨ ਦੇ ਗੇੜ ਤੋਂ ਤੇਰਾ ਮੁਕਤ ਹੋਵੇਗਾ, ਉਹ ਤਾਂ ਹੀ ਤੂੰ ਮੁਕਤ ਹੋਵੇਗਾ ਕਿ ਕੇਵਲ ਰਾਮ ਨਾਮ, ਇੱਕ ਨਾਮ ਦਾ ਟੇਕ ਰੱਖਣੀ ਆਪਣੇ ਅੰਦਰ, ਅਤੇ ਤੇਰਾ ਜੀਵਨ 'ਚ ਦੇਖ ਕਿਤਨਾ ਸਵਾਲਾ ਰਹੇਗਾ, ਕਿਤਨਾ ਖੁਸ਼ੀਆਂ ਭਰਿਆ ਰਹੇਗਾ। ਕਿ ਬਿਘਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰੂ ਨਾਮ ਦ੍ਰਿੜਾਇਆ, ਕੋਈ ਪਾਪ ਪਏ ਸੋ ਪਾਵਨ, ਜਾਂ ਨਾਨਕ ਸੁਖ ਕਰ ਆਇਆ। ਇਹ ਮੇਰੇ ਹਿਰਦੇ ਘਰ ਦੇ ਵਿੱਚ ਜਦੋਂ ਵੀ ਮੈਂ ਨਾਮ ਜਪਿਆ, ਨਾਮ ਬਾਣੀ ਪੜ੍ਹੀ ਹੈਗੀ ਹੈ, ਤਾਂ ਕੀ ਹੋਏਗਾ ਕਿ ਮੈਨੂੰ ਮਾਇਆ ਦਾ ਕੋਈ ਪ੍ਰਭਾਵ ਨਹੀਂ ਕਰੇਗਾ, ਮੇਰੇ ਤੋਂ ਕੁਛ ਅਸਰ ਨਹੀਂ ਕਰੇਗਾ। ਜਦੋਂ ਤੋਂ ਇੱਕ ਪੁਰਖ ਵਿਦਾਤੇ ਨੂੰ, ਇੱਕ ਮਾਲਕ ਨੂੰ, ਇੱਕ ਸਾਰੀ ਸ੍ਰਿਸ਼ਟੀ ਦੇ ਮਾਲਕ ਨੂੰ, ਬ੍ਰਹਿਮੰਡ ਦੇ ਮਾਲਕ ਨੂੰ ਆਪਣੇ ਵਿੱਚ ਵਸਾਏਗਾ, ਤੇਰੇ ਤੋਂ ਕੋਈ ਪੀੜਾ ਨਹੀਂ ਆਏਗੀ, ਕੋਈ ਤਕਲੀਫਾਂ ਨਹੀਂ ਆਉਣਗੀਆਂ, ਤੇਰੀਆਂ ਇੱਛਾ ਪੂਰੀਆਂ ਹੋਣਗੀਆਂ। ਇੱਛਾ ਪੁਰਖ ਸਰਫ ਸੁਖਦਾਤਾ ਹਰ ਜਾਂ ਕੇ ਵਸ ਹੈ ਕਾਮ ਦੇਣ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰ ਸੁਖ ਪਾਵੇ ਮੇਰੇ ਮਨ, ਜਪ ਮਨ ਸਤਿਨਾਮ ਸਦਾ ਸਤਿਨਾਮ। ਸੋ ਇਤਨੇ ਬਚਨ ਕਹਿੰਦਾ ਦਾਸ ਕਮਦਾ ਜਾ ਚੁੱਕ ਹੈ। ਗੱਜ ਬਚ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।